सोचे थे जो क्या है कोई मुल्क पाकिस्तान को आजाद करवाना तो सन्ना में तरीके ना वाह कहना वे हर वेले तो कुछ का मजाक का सोच देन कई वेले बंदा अपनी जिंदगी दे बारे जी सोच गिंदा रहे क्या है फौत की तला आ गई है वे मुंह चंगा ना होवे गाल तो चंगे कीती कर मैं कुछ सीरियस सोच च बैठा हूं केड़ी सीरियस सोच च बैठी क्या है इलेक्शन लड़ना है हां या बैंक मॉल खेलनी या मोटर में छत पवानी है ओए अल्लाह माफ करे तैं वरगा भूखा बंदा ना 500 बैंक के जमा करवा देना अमते वेंदे गार्ड को कहंदे सुनी ना मेरा 500 रुपया पे खुद पके सू बर्तन खुद मंजे सू कपड़े खुद धोए सू कोई अगी ने जिंदगी बनावनी है या सारी जिंदगी में गुजरे बतेरा सू बस क्या करू जितनी होना पक रोटी पकावन आ गया ना हम मैं तो पार्ट टाइम अब तनूर दे खाड़ वनू मैं रोटियां पकावन दा मास्टर हां 6-7 सौ तो कमाम सा ते जनाब पुणी धोबी दा काम कर गिनो वैसे भी हाथ ते कपड़े तो चंगे धोए ले वे वे यो मैं सुचे ना बैठा कपड़े धोवन वाली दा अच्छा वॉशिंग मशीन गिनी मसले का नहीं किस्त ने मेल में 300 एडवांस लियो तो 3000 महीना किस्त दीती रखो टेंशन ही कहनी सुभान अल्लाह माशाल्लाह कितनी सोनी सोच है मेरे भिरा दी थैंक यू ओए तू ता दीनू दे घर जावे ना हाँ। तू ता कहीं अमेरिका जावे हां साइंस तान सोच रखे नी अपना बम बना ते आप फटाई बैठा हूं मैं ओए औतरा मैं सोचे ना बैठा जो हुन कोई शादी करूं चोखी उम्र बकाया रहेगी है ही घर जा को खुशियां घेना हूं बल्ले तते को देवणी कह है आहा सदके वणा देवणी कह है अते कह देवणी है यो सोचे ना बैठा जो कह देवणी है हां चिट्टे तेरे वाल ठीक है पापा हुन तेरी शादी दी उम्र रहेगी है ब्याह को काम कार करो निकल वन किथे अल्लाह वाले रस्ते ते सदके वन्या मेको कहनी हुन कोई रिश्ता देसी ते जनाब किथे ता मैं ता सी मैं लेना लग्या वदन छोरी पे तू खुद कुशा करे ना वदन रस्ता चाहते ओए यो सुचे ना बैठा जो चलो एक ता थीवे तू तो चलो मैं कुवारा मरस है मेको ता लगदे अता तू मनोस ही जड़ा मेरी नहीं थी शादी ओए मनोस कहन से बस नसीब हार गेन ओके सियाने आदन जिने मां पियो सलामत होनन खुशियां मां पियो नाल होनन जिने मां पियो टर गेन हुन कल्ले दो ते कोई इतबार नहीं करेंदा ना कोई रिश्तेदार करेंदा ना बाहर दा करेंदा कोई ने छड़े को देवे कौन जिम्मेदारी किंदी होवे रुलिया ता ई बैठू ना मैं ना सोची बैठा क्या मैं वेना मासी दे घर उले थी नहीं बैठा नहीं मैं ऐसा फिरा मेरे को दियो रिश्ता भाई कहीं बेपुत देवना है मेरा फिरा कुछ है क्या है मेरे फिरा को मल्ले निकले पिन पेट निकली पिए या उल्टिया करें दे टूटते ठह पम दे क्या है इसको डसाल सही कि जा सोना मेरा शहजादा फिरा है मैं करना मासी दे घर गाल तू घर चाचे दे घर गाल मेरी यही मैं कितनी बैठा तू है दे घर गया बल जितनी बेस्तू ना मेरी कितनी है ना मैं ते को डसाना ना बस ये मेरे को बेस्ती वाली गाल में डास मैं समझ गया बेस्ती वाली गाल मैं को नहीं रसनी मेरे को पता है वो सड़ दिन मेरे को हाँ सोना शहजादा मैं मेरी गाल दो तेरी में चेड़ चेड़ में पता नहीं ने को ठीक है के ये सारा खून ही सफेद ठीक है खून ही सफेद ठीक है इतनी हशरी करते ने पता नहीं हमते को एक गाल सुनावा तू ठीक है बकाटा मारते उसे जो अपने ही व्याख दे ना मैं बकाटा नहीं मारना चाहता तू कलहा मार बैठे साढ़े का खून ही सफेद ठीक है वैसे कसूर उन्हें दा भी नहीं यतीम नाल थींदा ही वे है जिदे बापू दे सिर ते साया ना होए माले दे उने दा कौन पड़दे वारिस में कोई एक गाल ता दसा ते जनाब उनी इतने सीरियस सोच बैठे हन किथा तक पुजिए सोच जनाब दी मैं फैसला कर गिदा हूं क्या है पेशावर जो दू पेशावर तो कला वाले ना ना ओ गाल नहीं काम नहीं करना उठा पावन ते ओए उठा मेरे को पता लगे एक बंदे दसाए जो भी उठा कर रिश्ते मोल बिक दे हां पापा जुल तू डूरा ना मोल घेनम तू ओ सदके वजह घर वास वैसे पूरे रिश्तेदार को सड़ वैसु हां आ ना भी ना मेरा जवाब है क्यों तो आदि मैं परनेज पवा जाल मेरी रुसे हो वने पेशावर मैं रोज इतना किराया भर दे गिनन वना मेरे मैं मेरी तो भाई मैं नहीं मैं मेरा इंकार है कुर्बान वना भाई ਮੈਂ ਤੇ ਜਿੰਕਾਰੀ ਮੇ ਕਰਦਾ ਪੈ ਜਿਵੇਂ ਸ਼ਹਜ਼ਾਦਾ ਸਲੀਮ ਹੋਵੇ ਜਵਾਨ ਸ਼ਾਦੀ ਕਾਰੀ ਕੀਤੀ ਐ ਰੁੱਸਾ ਨਹੀਂ ਪਏਗੇ ਬਾਲੇ ਦੇ ਨਾਂ ਹੀ ਰੱਖੀ ਜਾ ਪਏਗੇ ਓਏ ਪਿੱਛੂ ਕੋਈ ਨਹੀਂ ਆਂਦਾ ਜਿਹੜੇ ਮੁੱਲ ਵੀ ਚੰਦੇ ਨਾ ਪਿੱਛੂ ਕੋਈ ਨਹੀਂ ਆਂਦਾ ਉਹਨੇ ਦੇ ਬਕੱਲੇ ਸਿਰਫ ਆਪਣੇ ਕੋਲ ਰਾਇ ਵੈਸੇ ਵਾਪਸ ਹੀ ਕਹਣਾ ਵੈਸੇ ਕੋਈ ਵਾਪਸ ਕਹਿ ਨਹੀਂ ਵੈਂਦੀ ਜਿਹੜੇ ਘਿਣਣੀ ਮੁੱਲ ਲੈ ਜਾਂ ਮੁੱਲ ਘਿਣਨ ਵੀ ਕਿਤੋਂ ਦੁਕਾਨ ਤੋਂ ਛਾਏ ਉਹਨਾਂ ਵਾਪਸ ਦੇ ਨਹੀਂ ਹੂੰ ਆ ਖਰਾਬ ਨਹੀਂ ਕਰਾਂ ਮੈਂ ਮੰਗਣ ਵਾਪਸ खराब निकला दे नहीं हमने वापस ओए ओ रन्ना है कुचा ना दा माल दी जो खराब निकलम से चैना तो मेरे को याद आया कि चैना हर शै सस्ती बने दे 20 रुपए 30 रुपए 40 40 रुपए सेल लगी पी होंदी है ए रन्ना सस्ता नहीं बने दा ओ
ओ दौरी आवन आले कोई ही पड़े सनी जिता पुजे कडन पर ले हां मतलब बस हूं दौरत करे सो आपा शादी हां हूं दौर तक आपा होसू आज देर है इतना मैं होसे तो एक वापड़ी फिकर है बग्गेवाल जो ठीक है तेरे तो जल्दी परनी जा मररा हां जनाब मोर बैठे आली बचाई क्या बैठी सिरे वदे मथे तू लावा है क्या तेरे कने बस तू नुक्स कठी रह कर हां मैं हां सिर चाचा बेइज्जती नहीं करना तू ही मेरी बेइज्जती करनी है ओ या गाल चाचा की इतिहास से मैं वो तक सुनवेंदा पया तेरे बारे मैं को ना सुनवा जितने हालात सुनवा ना मेरा उवे हां मादा ठीक है मैं भाई पेशावर शादी बिल्कुल नहीं करेगा मेरा जवाब बस तो क्या करे सू क्या करे सू दुआ नाल पिन सू दुआ नाल ओ कुआरे दी दुआ अष्ट चिरे दी हुई वैसे सतवे आसमान ते वैसे अल्लाह सैया साडे ते नसीब दा कुछ जोड़ा दुनिया ते पड़या होसे चलो भिरा में ते ना पड़या होवे खैर है ना कठकर दुआ रख दुआ कठे रख दुआ ना कने खैर हां भिरा मेरे ते जोड़ा होवना चाहिए जोड़ा ना एक ते नहीं एक ते नहीं बड़ा जोड़ा ओए पाउडू जोड़ा हमसे ते ही जोड़े दा मुकाला दीते हां वो गाल करना ने दुआ दे वेच आदी फोट पज गई ए छत ही नहीं पुजी वेच तू ओला पे ओए मैं दसेदा पे बता तेरी कल है कबूल थी मैंने मैं वाला बता रहा ते तू नाल ही बैठा ला सी पता नहीं जो भी कठे कुआरे बैठे हां ए ठीक है चुप कर दुआ आज नहीं अली धरा सिर्फ अमीन करी धरा ने अमीन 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 कौन है वो यो अमीन हां अमीन अल्लाह सैया सारे परनी दे पे अंधे लूले लंगड़े ताड़े भेगे परनी के सारे असा ने क्या कमी है जी हो जामी दे बस तू आज दे सही काणी होवे लूली होवे लंगड़ी होवे भेगी होवे मेरे भिरा दे हिस्से च आवे हुआ मेरे हिस्से सही सलामत आवे नामी नामी ਤੇ ਮੇਰੇ ਕਿਤੇ ਮੈਂ ਮੰਗਸੈਂਦਾ ਤੂੰ ਹੀ ਦੇ ਸਹੀ ਆਵੇ ਪੱਚੀ ਹੋ ਜਾਵਨ ਆ ਵਜਨ ਆਮੀਨ ਦੇਖ ਵੰਡੇ ਸਾਮੇ ਵਾ ਅੱਲਾ ਸਹੀਆ ਇਤਨੀ ਜਲਦੀ ਦੁਆ ਕਬੂਲ ਥੀ ਗਈ ਏ ਓਏ ਦੁਆ ਕਿਉਂ ਕਬੂਲ ਥੀ ਕਿ ਹਿੰਨ ਕੌਣ ਚੁੱਪ ਕਰ ਤੇ ਬੈਠੀ ਜਾ ਉੱਪਰ ਨਾ ਘਰ ਵੜ ਗਈ ਤੂੰ ਓਏ ਕੌਣ ਹੁਣ ਤੂੰ ਤੇ ਸ਼ਨਾਖਤੀ ਕਾਰਡ ਚੈੱਕ ਕਰੇ ਸੀ ਓ ਹੈਲੋ ਕੌਣ ਹੈ ਓ ਬੀਬੀ ਵਾ ਅੱਲਾ ਸਹੀਆ ਡਾਇਰੈਕਟ ਉਹਦੀ ਖੁੱਡੀ ਏ ਖੁੱਡੀ ਏ ਵਾ ਵਾ परेशान क्यों है चोरी की बताओ क्या की बताओ कुछ ना हाँ असा ना घरू भजिया से भजिया क्यों रक्षा करवा के ना रक्षा क्या नहीं करवाना घरू भजन घर छोड़ है घरू भज है तो भा भाई माँ प्यो तो खारी छोड़ है अदा सीधी गाली मेरा कोई वास्ता कर भी हाँ कपी जे टुकी जे मरी जे ढकी जे आपड़ा कहीं जरूर तेरा चक्कर हो से कोई वे मेरा कोई चक्कर कहीं मैं कहीं जेबल बांधते छोरी फंसे ना रह गया मेरे पीछे कहीं भाग जाया मैं तो खुद देख सही पहली बारी प्या बस आखिरी दवा समझो देखता भी तू तो सा आप से जलन पाएगे मेरे को तो पूछो मैं की में भजिया हां तो दसे से तो साहब को पता लग से जो की में भजिया या इवे में भजिया मैं तो ताने पीछे भाग से आई हां हां तो किधर पीछे भाग जाई मेरा ना एक बंदे फोन पे चक्कर आई पिया ते उन्हें मेरे को सड़वाया ਓਏ ਵੀ ਸਕੀਮ ਕੁ ਛੋੜ ਅਗਲੀ ਸਕੀਮ ਸੋਚ ਜੋ ਇਹਨਾਂ ਦਾ ਕਰੂੰ ਕਿਆ ਅਗਲੇ ਪੁੱਤੇ ਪਿਓ ਹੋ ਸਨ ਕਿਆ ਕਰੇ ਸਨ ਉਹ ਕਰੇ ਸਨ ਜਿਹੜਾ ਕੁਝ ਕਰੇ ਉਹ ਤੂੰ ਸਾਈ ਤੋਂ ਆਪਣੀ ਗੰਦਰੀ ਚੋ ਤੇ ਕਿੱਡੇ ਦਾ ਘਰ ਤਾੜੋ ਤੂੰ ਨਿਕਲੋ ਅੱਲਾ ਵਾਸਤੇ ਸਾਖ ਨਾ ਕੱਢੋ ਬਾਰੂ ਸਾਖ ਮਾਰ ਕੇ ਦੇ ਸਨ ਤੇ ਤੂੰ ਆਪ ਨਾ ਕੱਢੋ ਸੇ ਸਾਖ ਨੂੰ ਤਾਰੇ ਘਰ ਲਿਆ ਤੇ ਬਾਹਰੋਂ ਕੱਢ ਤੇ ਮਰੇ ਸਨ ਸਾਰੇ ਤਾਂ ਮਾਂ ਪਿਓ ਕਹਿ ਨਹੀਂ ਕਬਰੀ ਦੇ ਪਾਣੀ ਕੋਣ ਛੱਟਣਮ ਦੇ ਰਿਸ਼ਤੇਦਾਰ ਉਹ ਸਾਰੇ ਦੇ ਨਹੀਂ ਫਿਰਦੇ ਅੱਬਾ ਕੋਈ ਅੰਸੀ ਕੇ ਨਾ ਕਬਰੀ ਲਿੰਬੜ ਕੋਈ ਕੇ ਰਾਮ ਸੀ ਬਚਾ ਮੈਂ ਕੋ ਦਾ ਬਚਾ ਚਲੋ ਚਲੋ ਉੱਠੋ ਨਿਕਲੋ ਬਾਸ਼ ਬਾਸ਼ ਨਾ क्या है जंग जू फैमिली है सारी
टीपू सुल्तान दी लड़ी चो ए क्या जेड़ी वैसे बस हुकू मार खते सर। मैं कुछ समझे नहीं आमी ए बंदा से कहन कुछ ना फोन कीता करो आप भी आईए तेरे लिए मैं एक भी मरवाया से डू है मरी सोई डू असा को आते तोरे मार खते से अल्लाह सैया असा इहो जा कह ना आख्या से दुआ दे विच ਤੇ ਛੱਜ 300 ਨੂੰ ਭੇਜ ਦਿੱਤੀ ਸਾਰੇ ਵਾਸਤੇ ਮੈਂ ਤਾਂ ਜਵਾਨੀ ਸ਼ਹੀਦ ਥੀ ਕਮ ਨਾ ਭਰਾ ਮੇਰਾ ਚਲੋ ਬੁੱਢੜੇ ਹੁੰਦੀ ਓ ਹੈਲੋ ਬੁੱਢਾ ਨਾ ਲਾ ਇਹਨੂੰ ਸੋਚ ਆਲੀ ਪਹਿਲੇ ਜੀ ਸੂ ਤਾਂ ਕੁਝ ਕਰੇ ਸੂ ਤੂੰ ਮਰਨ ਵਾਲੇ ਪਾਸੇ ਪਹਿਲੇ ਟੋੜਾ ਟੋੜ ਕੋ ਮੈਂ ਦਾਦਾ ਦਾ ਜੋ ਕੱਠ ਬਾਰ ਛਬਾ ਛਬਾ ਉੱਠੋ ਤੂੰ ਕੇ ਨਿਕਲੋ ਚਲੋ ਹੈ ਕਿਸਾਨ ਕਰੋ ਤੇ ਇੱਥੇ ਸਾਕੂ ਨਹੀਂ ਮੇਰਾ ਮੈਨੇ ਦੇ ਇੰ ਕਰੋ ਸਾਕੂ ਜ਼ਹਿਰ ਗੇਂਦਰ ਹੋ ਅਸਾ ਉਹ ਖਾਤ ਮਾਰ ਬਤਾ ਵੇਸੋ ਸਦਕੇ ਤੇ ਕੋ ਜ਼ਹਿਰ ਗੇਂਨੇ ਉ ਤੂੰ ਇਥੇ ਹੀ ਮਰੀ ਪਈ ਹੋਵੇਂ ਪਰ ਲੈ ਆ ਤੇ ਸਾਰੇ ਦੇ ਕੱਤਲ ਦਾ ਪਰਚਾ ਦੇਵੇਂ ਅਸਾਂ ਹੀ ਬਲਾ ਨਾਲ ਟੰਗੇ ਵਜੂ ਵਾ ਅੱਲਾ ਸਈਆ ਮੈਂ ਸੋਚਾਂ ਰਨ ਮੇ ਕੋ ਪਹਿਲੀ ਦਵਾ ਟੱਕਰ ਸੇ ਦਈ ਬੱਲੇ ਦੀ ਫਰਮਾਇਸ਼ ਕਰੇ ਸੇ ਫਰੂਟ ਚਾਟ ਦੀ ਫਰਮਾਇਸ਼ ਕਰੇ ਸੇ ਕੋ ਚੰਗੋ ਬੋਤਲ ਪੀ ਸੇ ਟ੍ਰੈਕ ਜ਼ਹਿਰ ਮੰਗ ਦੇ ਕੀ ਕਿਹੜੀ ਟ੍ਰੈਜਡੀ ਪਾ ਦੀ ਪੀਏ ਅੱਛਾ ਚਲੋ ਛੋੜੋ ਤੁਸਾਂ ਕੀ ਕਰੋ ਆਪਣੇ ਘਰ ਵਾਲੇ ਦਾ ਕਹਿੰਦਾ ਨੰਬਰ ਦਿਓ ਮੈਂ ਤਾਂ ਖੁਦ ਤੱਕ ਪੁਜੋ ਆਂ ਦੌੜੀ ਉਹਨੂੰ ਸਮਝਾ ਦੇ ਸਾ ਨਾ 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 ਆਪ ਪਾਣੀ ਵੇਨ ਸਕਦੇ ਬਾਬਾ ਕਿਉਂਕਿ ਆਪ ਕੋ ਕਤਲ ਕਾਡੇ ਸਨ ਤੋ ਕੋ ਕਤਲ ਕਾਡੇ ਸਨ ਸਾਕੂਈ ਓ ਬੀਬੀ ਹਲੋ ਸਵੇਰ ਤੋ ਪਿਆਰ ਨਾ ਸਮਝੇ ਨੇ ਬਰੂ ਨਾ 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 ਅਸਾਂ ਜਣੇ ਸੇ ਤੋ ਕੋ ਸਾਰੇ ਕਿੱਚੀ ਕੋ ਬੰਦੇ ਪਿਓ ਚਾਹ ਬੰਦੜੀ ਕੱਢ ਮਾਰ ਸਵੇਰ ਦਾ ਪਿਆਰ ਨਾ ਦੇ ਸੰਦਾ ਓਏ ਇੱਕ ਮੈਂ ਓਏ ਬੱਬਾ ਸਿੱਟੀ ਕਰ ਓਏ ਸਬਰ ਕਰ ਜਜ਼ਬਾਤ ਨਾਲ ਕੰਮ ਨਾ ਕੀਤਾ ਕਰ ਹਰ ਕੰਮ ਜਜ਼ਬਾਤ ਨਾਲ ਨਹੀਂ ਹੁੰਦੇ ਇੱਕ ਡੂੜੀ ਠੀਕ ਹੈ ਬਹਿਨ ਆਪੇ ਪਿਛੋਂ ਨੇ ਘਰ ਦਾ ਪਤਾ ਕਰੇ ਨੂੰ ਮਲਾ ਆਪੇ ਸੁਲਾ ਕਰਵਾ ਦੇ ਨੂੰ ਭੇਜ ਦੇ ਸੁ ਹਾਂ ਸੁਲਾ ਕਰਵਾ ਤੇ ਮਾਇਆ ਦਾ ਇਲਾਕੇ ਦਾ ਕਾਉਂਸਲਰ ਨਹੀਂ ਵੀ ਚੋਖਾ ਪੰਚਾਇਤ ਦੇ ਸੁਲਾ ਕਰਵੇਂਦੀ ਡੇਲੀ ਮੂਹੇ ਤੇ ਸੁਲਾ ਅੱਛਾ ਛੋੜ ਹੁਣ ਮਜਬੂਰ ਹੈ ਖੈਰ ਇੱਕ ਡੂੜੀ ਨਾਲ ਕੁਝ ਨਹੀਂ ਥਿੰਦਾ ਜਿਹੜਾ ਕੁਝ ਅਸੀਂ ਡਿੱਠਾ ਵੇ ਸੀ ਜਵਾਨੀ ਨੇ ਭੇਂਦੇ ਰਾਂਦੇ ਔਖੇ ਬਾਤ ਹਾਂ ਜਲੋ ਵੀ ਭੇਜ ਲੋ ਅੰਦਰ ਜਲੋ ਤੁਸਾਂ ਗਾਲ ਸੁਣ ਮੇਰੀ ਤੂੰ ਮੇਰਾ ਸੱਕਾ ਭਰਾ ਜ਼ਰੂਰ ਹੀ ਲੇਕਿਨ ਹੀ ਮਾਮਲੇ ਦੇ ਵਿੱਚ ਮੈਂ ਤੇਰਾ ਵਾਕਿਫ ਤੇ ਨਹੀਂ ਮੈਂ ਤਾਂ ਪੁੱਛ ਸਾਰੇ ਵਾ ਆਪਾਂ ਕਰਾਚੀ ਦੀ ਟਿਕਟ ਕਰਵਾ ਦੇ ਇਥੋਂ ਨਿਕਲਦੇ ਪਿਓ ਹਮਸਾਇਆ ਨੂੰ ਮੈਂ ਆਖਵੇ ਸਾਂ ਜਨਾਬ ਉਣੀ ਕੁ ਜਿਵੇਂ ਆ ਤੇ ਕੱਪ ਟੋਕ ਦੇ ਵਨ ਮਾਰ ਦੇ ਵਨ ਫੋਜ ਕੀਤੀ ਇਤਲਾਹ ਮੇ ਕੁੱਡੇ ਵੀ ਤੇ ਮੈਂ ਅਗਲੀ ਗਾੜੀ ਤੇ ਠੱਕ ਥੀ ਸਾਂ ਕਫਨ ਦਫਨ ਤੇਰਾ ਭਰਾ ਕਰੇ ਤੇ ਟੈਨਸ਼ਨ ਨਾ ਕਰੀ ਆਖਰ ਮੈਂ ਤੇਰਾ ਭਰਾ ਲੇਕਿਨ ਹੀ ਮਾਮਲੇ ਚ ਕਹਿ ਰਿਹਾ ਤਾ ਮੌਤ ਕੋ ਕਮਰੇ ਚ ਬਿਲਾਈ ਬੈਠੀ ਮੌਤ ਕੋ ਅੱਲਾਹ ਕਰਮ ਕਰੇ ਸੀ ਯਾਰ ਇਹ ਗਾਲੀ ਦਾ ਨਾ ਕਰ ਡਰਵਾ ਤਾ ਨਾ ਤਾਂ ਕਿ ਡਰਵਾਵਾ ਨਾ ਬਹੁਤ ਅੱਛੇ ਵੱਡਾ ਤੇਰੇ ਕੋ ਨੇਕੀ ਸਿਰ ਤੇ ਚੜੀ ਵਧੀਏ ਜ਼ਮਾਨੇ ਕੋ ਦੇ ਕਿੱਥਾ ਵੇਂਦਾ ਵੇ ਜ਼ਮਾਨਾ ਓਏ ਚੁੱਪ ਕਰ ਵੇ ਬਾਤ ਦਿਮਾਗਾ ਕੁਝ ਸੋਚਣ ਤਾਂ ਦੇ ਕਰੂੰ ਕੀ ਹੁਣ ਗੈਰ ਤਾਂ ਪੈ ਗਿਆ ਓ ਹੋ ਕੀ ਪਰਸੀ ਯਾਰ ਸਾਡਾ ਸਰ ਚਾਹ ਚਾਹ ਬਣਾ ਹੈ ਤੁਸੀਂ ਆਪਣੇ ਤਰ੍ਹਾਂ ਬਣਾ ਵੇ ਜੀ ਸ਼ੁਕਰ ਹੈ ਕੋਈ ਘਰੇ ਤਾਂ ਸੈਰਾਨ ਦੇ ਹੱਥ ਚਾਹ ਪੀ ਤੋ ਵੇ ਸਦਕੇ ਵਣਾ ਵੱਡਿਆ ਅੰਡਰਸਟੈਂਡਿੰਗ ਆ ਚਲਦਿਆ ਪੈਨ ਖਿਦਮਤਾਂ ਥੀਂਦਿਆ ਪੈਨ ਮਾਰ ਨਾ ਤੇਰੀ ਹੈ ਚਾਹ ਦੇ ਮੈਂ ਮੈਂ ਨਹੀਂ ਪੀਂਦਾ ਕਿਉਂ ਵਿਚਾਰ ਲਈ ਖੜੀ ਹੋਵੇ ਸਾਪੂ ਮਾਰ ਦੇ ਕਬਰੀ ਥਈ ਬਣਾ ਦੇ ਪੂਰ ਦੇ ਥੱਲਾ ਪੱਕਾ ਕਰ ਦੇ ਤਾਲਾ ਮਾਰ ਦੇ ਆ ਬਹਿਰਵਨ ਸਾਦਾ ਕੌਣ ਵਾਰਿਸ ਬਣ ਓਏ ਹਰ ਗਾਲ ਗੰਦੀ ਨਾ ਸੋਚ ਕਰ ਓਏ ਸੁਦੇ ਕਿਤਨਾ ਚੰਗਿਆ ਹੈ ਓ ਸੁਦੇ ਆਪਣੇ ਹੱਥੇ ਨਾਲ ਵੰਚ ਚਾਹ ਬੜਾਈਏ ਰਨ ਦੇ ਹੱਥੀ ਚਾਹ ਪਹਿਲੀ ਵਾਰੀ ਆਪਾਂ ਪੀਲੇ ਪੀ ਪੀ ਚਾਹ ਪੀ ਸੂ ਭਲੇ ਬਜ਼ਾਰੀ ਹੋਵੇ ਪੀ ਸਭ ਅੱਲਾ ਸਈਆ ਇਹ ਅਗਰ ਸੁਲਾ ਸਫਾਈ ਨਾਲ ਅੰਦਰ ਆਵਾਂ ਨਾ ਨਾ ਟਸ ਬਣ ਵਣਿਆ ਤੇ ਜਨਾਬ ਉਹਨੀ ਖਟੜੇ ਛੋੜ ਦੇ ਤੱਲੇ ਕਿ ਬੈਠਣ ਓਏ ਸੁੱਚੇ ਨਾ ਬੈਠਾ ਹਮ ਕੁਝ ਤੇ ਤੁਹਾਡਾ ਅਰਥ ਜ਼ਮੀਨ ਨਾਲ ਹੈ ਸੋਚ ਤਾਂ ਉੱਤੇ ਨਹੀਂ ਹੁੰਦੀ ਓਏ ਹਰ ਗੱਲ ਉਲਟੀ ਨਾ ਸੋਚ ਕਰ ਜਿਹੜਾ ਬੰਦਾ ਹੁੰਦਾ ਹੀ ਪਰੇਸ਼ਾਨ ਹੈ ਕੀ ਪਤਾ ਮੈਂ ਕਿੱਥਾ ਬੈਠਾ ਧੁੱਪ ਤੇ ਬੈਠਾ ਛਾਂ ਤੇ ਬੈਠਾ ਉੱਤੇ ਬੈਠਾ ਤੱਲੇ ਬੈਠਾ ਤੂੰ ਫਿਲਹਾਲ ਇਵੇਂ ਸਮਝ ਤੂੰ ਜੇਲ੍ਹ 'ਚ ਬੈਠੀ ਜਿਹੜੇ ਹਾਲਾਤ ਕੀਤੀ ਬੜੀ ਮੈਂ ਤਾਂ ਜਨਾਬ ਉਹਨੀ ਕੋ ਨੂੰ ਪੁੱਛਣ ਆਇਆ ਹਾਂ ਮੈਂ ਹੁਣ ਕਟਵਾਵਾਂ ਟਿਕਟ ਇਜਾਜ਼ਤ ਹੋਵੇ ਤਾਂ ਕਰਾਚੀ ਸਿੱਧਾ ਜ਼ੀ ਓਏ ਸਬਰ ਕਰ ਗੈਨ ਹੁਣ ਕਿਤਨੇ ਦੀ ਥੀ ਗੈਨ ਕੋਈ ਆਇਆ ਅਗੋ ਪਿਛੋ ਮੇਰੇ ਕੋ ਲੱਗਦੇ ਜਿਹੜੀ ਤੂੰ ਹੁਣ ਦੁਆ ਮੰਗਿਆ ਆਵੇਂ ਨਾ ਅੱਲਾਹ ਕਬੂਲ ਕੀਤੇ ਇਹ ਆਪਣੇ ਕਿਤੇ ਦੂਹੇ ਆਏ ਨਹੀਂ ਹਾਂ ਤੂੰ ਸਬਰ ਕਰ ਹਾਲੀ ਮੈਂ ਇੱਕ ਲੂੜੀ ਦੇ ਦੇ ਦੂੰ ਆਪਾਂ ਚੁੱਪ ਕਰਦੇ ਆਪ ਸ਼ਾਦੀ ਕਰ ਦਿੰਦੇ ਤੂੰ ਨਾ ਜਿਵੇਂ ਹਿੰਦ ਵੰਡ ਪਾ ਗਿੰਸੋ ਦਾ ਬਾਅਦ ਦੀ ਗੱਲ ਹੈ ਹਾਲੀ ਇਹੋ ਸੋਚ ਕਿ ਕਰਾਚੀ ਨਹੀਂ ਮੰਨਣਾ ਕੈਂਸਲ ਕਰਾਚੀ ਕੈਂਸਲ ਹਾਂ ਸਿਆਣੇ ਆਦਨ ਰਿਸਕ ਖਿੰਨਣਾ ਚਾਹੀਦਾ ਹੈ ਕਾਮਯਾਬੀ ਹਮੇਸ਼ਾ ਰਿਸਕ ਦੇ ਉੱਤੇ ਆਉਂਦੀ ਹੈ ਮੈਂ ਤਾਂ ਰਿਸਕ ਵੀਦੀ ਬੈਠਾ ਹਾਂ ਮੈਂ ਤਾਂ ਇਸ ਤੇ ਨਾ ਬੈਠਾ ਮੈਂ ਹੁਣ ਸ਼ਾਦੀ ਕਰੇ ਨਾ ਬਸ ਹਾਂ ਤੂੰ ਭਾਵੇਂ ਕਰ ਨਾ ਕਰ ਕਿਉਂਕਿ ਜਿਹੜੇ ਰਿਸਕ ਨਹੀਂ ਖਿੰਦੇ ਉਹ ਤਾਂ ਵਾਲੀ ਕਰ ਲੁੱਟ ਹੁੰਦੇ ਭਾਰੀ ਹੁੰਦੇ ਮੈਦਾਨ ਛੋੜ ਦੇ ਭਾਜ ਲੈਂਦੇ ਸਾਰੀ ਜ਼ਿੰਦਗੀ ਜ਼ਲੀਲ ਰਹਿੰਦੇ ਮੈਂ ਹੁਣ ਸ਼ਾਦੀ ਕਰੇ ਨਹੀਂ ਭਾਵੇਂ ਮੈਂ ਠੱਗੀ ਜਾਂ ਤੇ ਭਾਵੇਂ ਮਰੀ ਜਾਂ ਡਕੇ ਜਾਣ ਵਾਲੀ ਗੱਲ ਸਮਝ ਆਉਂਦੀ ਹੈ ਇਹ ਮਰੀ ਜਾਣ ਵਾਲੀ ਵਿੱਚੋਂ ਕੱਢ ਤੇ ਮਰੀ ਜਾਣ ਵਾਲੀ ਤੂੰ ਆਪਣੇ ਵਾਸਤੇ ਰੱਖ ਬੁੱਢੜਾ ਜਵਾਨੀ ਵਿੱਚ ਭਿਰਾ ਕੋ ਤਾਂ ਨਾ ਮਰਵਾ ਓਏ ਤੂੰ ਮੇਰੇ ਮਰਨ ਦੇ ਪਿੱਛੋਂ ਪਈ ਵੇ ਖੁਸ਼ੀਆਂ ਆ ਗਏ ਘਰ ਸਕੂਨ ਕਰ ਹੁਣ ਤਾਂ ਅੱਛਾ ਛੋੜ ਪਰੇ ਭਾਲ ਬੇ ਗਾਲੀ ਕੋ ਇਹ ਦੱਸ ਚਾਹ ਕਹਿੰਦੀ ਬੜਾਈ ਸੀ ਸਦਕੇ ਵਣਾ ਪੁੱਛਦਾ ਤਾਂ ਇਵੇਂ ਪਈ ਵੇ ਤੇਰੀ ਜ਼ਾਲ ਬਣਾ ਦੇ ਚਾਹੀ ਹੈ ਓਏ ਰਨ ਦੇ ਹੱਥ ਦੀ ਚਾਹ ਹੈ ਮੇਕੋ ਤਾਂ ਇਵੇਂ ਲੱਗਦੀ ਸੀ ਰੇ ਮੇਰੇ ਕਿਤੇ ਬੜੀ ਹੈ ਆਏ ਚਾਹ ਹੈ ਰਨ ਚਾਹ ਹਾਂ
सेहरा तेरा गावावे चाहदा बना सेहरा तेरा गावावे चाहदा बना सेहरा गावा वह जशन मनावा झुमरा पैदा आवा जला लिया सेहरा गावा वह जलाली जशन मनावा झुमरा पै सदके सदके बको मेरा सन दा पोतरा केड़े सेहरे शुरू कीती बैठी क्या ही क्या जा खुश हैं खुशियां क्या ध्यान मैं आखे उन सारी शादी दे सेहरे कहां गावणे ना हकम साइन अपनी बड़ी हुई है ना रिश्तेदार ठरदे मां क्यों हे के ना मैं वाला अपनी शादी दे सेहरे आप बैठा गंदा अपनी दे या मेरी दे भी कुछ कुछ तेरी दे गंदा बैठा अच्छा मैं ना फैसला कर के दे अच्छा ओका मेरा भी कराची वाला कैंसिल करवाई होने वाला दी कराची वाले मैं तो यो समझदा हर बार दादी जो मैं यो फैसला कराची वाला कीती मैं शादी दा फैसला कीती बैठा अरे हाय के नाल जाली नाल जाली ना चाली चाली ना हां हां जेडी आपा को रोज चाह पिलवे दी खड़ी है ए जी मुख मरे सही ओ प्याले वाला सिर फटावे सा क्यों मुंदे नाल करे से किवें करे से उंदे नाल इवें हां इवें बड़ा बिना पीउ दी जात होंदे जेड़ा हुकम मैंने ना पया ना ओ ते को मनना पंसी केड़ा हुकम ओ केड़ा हुकम मैं बड़ा बिना हां बड़ा बिना पीउ होंदे ना हां मां मेरा हुकम है चाली ना मैं आप करे सा वाह सदके वणा इवें पता नहीं किवें तू आप करे सा ਪੁੱਠੜ ਸਮੇਂਦਾ ਦੇ ਕਿਵੇਂ 16 ਸਾਲ ਦਾ ਨਵਾਂ ਨੌਜਵਾਨ ਛੋਕਰਾ ਓਏ ਵੇ ਉਹ ਵੱਡੀ ਏ ਵੱਡੀ ਨਾਲ ਵੱਡਾ ਕਰੇ ਸੀ ਨਾ ਉਹ ਛੋਟੀ ਏ ਜਿਹੜੀ ਉਹ ਤੂੰ ਚਲੋ ਸਤਪਣੀ ਸੰਭਾਲ ਤੇਰੇ ਉਮਰ ਦੇ ਹਿਸਾਬ ਨਾਲ ਉਹ ਵਾਲੀ ਛੋਟੀ ਏ ਇਤਨੀ ਵੱਡੀ ਕਹਿਣੀ ਮੇਰੀ ਗੱਲ ਸੁਣ ਗਏ ਅਸਾਂ ਪਿਆਰ ਦੇ ਕੋਲ ਇਕਰਾਰ ਕਰ ਬੈਠੂ ਉਹਦੇ ਨਾਲ ਪਿਆਰ ਇਕਰਾਰ ਕਰ ਬੈਠੂ ਕਹੀਂ ਮੇਰੇ ਜਿੱਥੇ ਨਹੀਂ ਤੇ ਕੋ ਮੇਕ ਤਾਂ ਬਲਾਈ ਚਾਹ ਦੇ ਮਨਮ ਦੀ ਥੋੜੀ ਖਿਲਦੀ ਏ ਇਨ ਕਰਨ ਦੀ ਏ ਹਾਂ ਮੇਰੇ ਵਾਲੇ ਤਾਂ ਰੋਵਣ ਪੈ ਵੈਂਦੀ ਏ ਨਾ ਮੈਂ ਉਹਦੇ ਪੇੜ ਤੇ ਚੜ ਵੈਂਦਾ ਛਿੱਤਾ ਥੀਵੇਂ ਉਮੇ ਕੋ ਆਖੇ ਜਿਹੜੇ ਬੰਦੇ ਨਾਲ ਮੈਂ ਫੋਨ ਤੇ ਗੱਲ ਕਰੇਂਦੀ ਹਾਂ ਉਹਦੀ ਹੂ ਬਹੂ ਆਵਾਜ਼ ਤੁਹਾਡੇ ਵਾਲੀ ਕਾਰ ਆਈ ਮੈਂ ਉਹ ਡਿੱਠਾ ਕਹਿਣਾ ਹਾਂ ਲੇਕਿਨ ਮੈਨੂੰ ਯਕੀਨ ਹੈ ਕਿ ਬਿਲਕੁਲ ਉਹਦੀ ਸ਼ਕਲ ਹੀ ਤੁਹਾਡੇ ਵਾਲੀ ਕਾਰ ਹੋਸੇ ਲਿਹਾਜ਼ਾ ਉਹ ਫੋਨ ਨਾਲ ਇਵੇਂ ਸਮਝੋ ਮੇਰੇ ਵਾਸਤੇ ਜਲਾਲੀ ਸਾਹਿਬ ਤੁਸਾਂ ਵੇ ਇਹ ਗੱਲ ਮੈਂ ਮੰਨ ਤੇ ਹੁੰਦਾ ਘਰ ਲੱਭ ਤੇ ਕਾਰਮ ਦਾ ਜੋ ਫੋਨ ਵਾਲਾ ਲੱਭ ਪੇਵੇ ਜਿਹੜੀ ਤੁਹਾਡੇ ਚੂਹਰ ਕੱਢੀ ਅੰਦੇ ਉਥੇ ਹੀ ਆ ਤੇ ਕੋਹ ਰਕੇ ਸਨ ਮੈਨੂੰ ਪਹਿਲੇ ਪਤਾ ਹੈ ਮਾਂ ਪਿਓ ਹੁੰਦੇ ਹਾਲੀ ਆ ਕੇ ਵੱਡਾ ਫਿਰਾ ਪਿਓ ਦੀ ਜਾਤੇ ਹੁੰਦੇ ਬਸ ਪਿਓ ਵੱਡੇ ਫਿਰਾ ਦੀ ਚੌਕੀ ਇੱਜ਼ਤ ਰੱਖੀ ਬੈਠੀ ਪਿਓ ਦੀ ਕੀ ਇੱਜ਼ਤ ਰੱਖੀ ਬੈਠੀ ਜਿਹੜਾ ਫੈਸਲਾ ਮੈਂ ਕੀਤੀ ਬੇਟਾ ਮੈਂ ਹੁੰਦੇ ਖਾਬ ਨਿੱਠੀ ਬਦਾ ਮੈਨੂੰ ਨੀਂਦ ਦਾ ਨਿੰਦ ਨਹੀਂ ਆਉਂਦੀ ਰਾਤ ਨੂੰ ਮੈਂ ਉੱਠਿਆ ਬਦਾ ਰਾਣਾ ਸਦਕੇ ਵਜਾ ਖਾਬ ਨਿੱਠੀ ਬਦਾ ਘਰ ਦੇ ਹਾਲਾਤ ਤੇ ਕੋਈ ਨਜ਼ਰ ਦੇ ਖਾਬ ਦੇਖਦੇ ਜਵਾਨ ਓਏ ਹੁਣ ਤਾਂ ਵੰਤ ਖੁਸ਼ਾਮ ਜਾ ਬੈ ਨਾ ਹੁਣ ਤਾਂ ਨਿੰਦ ਰਹਾ ਉੱਡਿਆ ਉਹ ਦਿਨ ਹਰ ਵੇਲੇ ਮੈਂ ਭਵਾਲੀ ਚ ਬਤਾ ਉਹ ਮੇ ਕੋ ਲੋਕ ਲੋਕ ਤੇ ਹਰ ਪਾਸੇ ਦੇਦੀ ਵਰਦੀ ਹੁੰਦੀ ਏ ਉਹ ਤਾਂ ਮੈਂ ਕੋਈ ਦੇਖਦੀ ਏ ਤੇ ਕੋਈ ਦੇਖਦੀ ਏ ਤੇਰੇ ਕੱਲ ਪਾਗਲ ਬਲਾ ਤਾਂ ਨਹੀਂ ਮੇਰੀ ਗੱਲ ਸੁਣ ਬਸ ਹੁਣ ਛੋਟੇ ਫਿਰਾ ਦਾ ਦਿਲ ਰੱਖ ਇਰੜੇ ਮੈਂ ਤੇਰੇ ਪੇਰ ਦੁਆ ਕਾਇ ਮੰਗੀ ਆਈ ਮੈਂ ਮੰਗੀ ਆ ਦੁਆ ਰੋ ਰੋ ਤੇ ਗਿੜ ਗਿੜਾ ਤੇ ਦੁਆ ਮੰਗੇ ਮੱਲਾ ਸੇ ਨੇ ਕੀਨੇ ਪੂਰੀ ਚੱਲ ਦੁਆ ਤੇ ਨਹੀਂ ਕਬੂਲ ਕੀਤਾ ਸਾਂ ਅੱਗੂ ਤੇ ਹੁਣ ਤੂੰ ਮੇਰੇ ਕਿਤੇ ਮੰਗ ਜੋ ਮੇਰਾ ਘਰ ਵਾਸ ਪਵੇ ਹੁਣ ਮੇ ਕੋ ਬੱਦੇ ਤੂੰ ਵੱਡਾ ਬਿਰਾਮ ਮੇਰੇ ਕੋਲ ਦੁਆ ਘੇਂ ਪਿਉ ਦੀ ਦੁਆ ਇੱਕ ਟੱਕ ਲੱਗਿਆ ਓਏ ਜੀ ਦੁਆ ਤੇਰੀ ਦੁਆ ਲੱਗਿਆ ਤੇ ਕੱਡਾ ਦੇ ਪਰਨੀਜ ਵਜੋਂ ਹਾਲੇ ਤੱਕ ਮੁਕਾ ਲੈਣਾ ਸਾਰੇ ਥਿਆ ਪਿਆ ਹੋਵਿਆ ਮੇਰੀ ਗੱਲ ਕੰਨ ਖੋਲ ਤੇ ਸੁਣ ਗਏ ਹੀ ਮਾਮਲੇ ਕੋਈ ਮੇਰਾ ਫਿਰਾ ਕਰਵੀ ਮੈਂ ਤੇਰੇ ਵਿੱਚੀ ਪੈ ਸਮਝ ਹੀ ਮਾਮਲੇ ਮੈਂ ਤੇਰਾ ਕੋਈ ਵਾਕਿਫ ਕਰਵੀ ਕਿਉਂ ਲੜਦੇ ਖੜਵੇ ਹਾਂ ਸ਼ੋਕ ਸਾਬੂ ਲੜਾਈ ਦਾ ਉਹ ਬਸ ਜਨੇ ਘਰ ਥਾਂ ਹੁੰਦਨ ਖੜਕਦੇ ਨਹੀਂ ਡੂ ਬਿਰਾ ਸੇ ਬਾਪ ਦੇ ਦਿਲ ਦੀ ਹਬੜਾਸ ਖੜੇ ਨੇ ਬੈਠਿਆ ਸੇ ਇੱਕ ਪੁਰਾਣਾ ਥਾਂ ਇੱਕ ਨਵਾਂ ਹੈ ਪੁਰਾਣਾ ਜ਼ਿਆਦਾ ਖੜਕਣ ਪਾਇ ਕੇ ਨਵਾਂ ਲੋਟਾ ਤੇ ਪੁਰਾਣਾ ਜਿਹੜਾ ਹੈ ਉਹ ਤਾਂ ਥਾਲੇ ਉਹ ਬਾਸ ਹੈ ਮਿਆਲਾ ਸ਼ੈਲ ਦਾ ਫੈਸਲਾ ਕਰ ਹੀ ਦੇਵੇ ਥਿੰਦਾ ਪਿਆ ਜਿਆ ਮੈਂ ਤੇ ਪਹਿਲੇ ਤੇ ਰਿੱਠਾ ਮੈਂ ਤੈਨੂੰ ਪਿਆਰ ਕਰਾਂਗਾ ਮੈਨਾਂ ਜਿਆ ਢੰਡਨ ਅੱਛਾ ਇਹਦੇ ਓਏ ਮੈਂ ਵੀ ਚੜੇ ਜੜੇ ਤੋਂ ਡਿੱਠੇ ਨਾ ਮੈਂ ਕੋ ਤੋਂ ਸੱਚਾ ਪਿਆਰ ਥੀ ਗੇ ਉਹ ਵੀ ਤਾਂ ਮੈਂ ਕੋ ਟੱਕਾ ਨਹੀਂ ਫੰਦੀ ਭੂੰਡਣ ਬਾਂਦਰੀ ਬਾਹ ਦੀ ਮਾਰੀ ਪਤਾ ਕਿੱਥੋਂ ਛਿੱਕੇ ਵਦੇ ਇਹ ਦੇਖ ਇਹ ਹਨ ਜਾਪਾਨੀ ਜਾਪਾਨੀ ਹਾਂ ਚਾਈਨਾ ਚ ਘੰਦੇ ਵੰਨੋ ਤਾਂ ਚਾਈਨਾ ਚ ਰਲ ਵੇਸੇ ਜਾਪਾਨ ਚ ਘੰਦੇ ਤਾਂ ਜਾਪਾਨ ਚ ਰਲ ਵੇਸੇ ਅੱਲਾਹ ਕਰੇ ਤੇਰੇ ਨਾਲ ਰਲ ਵਜੇ ਸਾਰੇ ਨਾਲ ਤਾਂ ਰਲ ਗਏ ਨਾ ਮਾਸ਼ਾਅੱਲਾ ਮੈਂ ਤਾਂ ਇੱਕ ਪਹਿਲੇ ਆਦਾ ਬੈਠਾ ਮੈਂ ਤਾਂ ਸਾਡੇ ਜਿਵੇਂ ਕੋਲ ਕਰਾ ਰਲ ਗਏ ਹਾਂ ਇਸ਼ਕ ਦੇ ਵਾਅਦੇ ਠੀਕ ਨੇ ਸੱਚੇ ਮੁਹੱਬਤਾਂ ਹੀ ਰਾਂਝੇ ਦੇ ਕਿਆ ਹੁਕਮ ਜਿਹੜਾ ਸਾਡੇ ਮੁਹੱਬਤਾਂ ਦੱਸ ਸਕੇ ਨਾ ਪਿਆਮ ਆਦਾ ਪਿਆਮ ਕੋ ਮੈਂ ਕੋ ਸਮਝ ਨਾ ਨਹੀਂ ਪਈ ਹੋਰ ਤਾਂ ਠੀਕ ਹੈ ਨਾ ਇਹ ਆਖਰ ਚ ਕਿਨੇ ਤਾਂ ਚਾਹ ਪੀਲੇ ਸੇ ਮਾਸ਼ਾਅੱਲਾ ਆਪਣੀ ਜੋੜੀ ਸੀ ਉਹ ਕਿੱਥੀ ਕੀ ਹੈ ਠੀਕ ਹੈ ਤੁਸਾਂ ਜਾਣੋ ਤਾਂ ਭੂੰਡਣ ਜਾਣੇ ਓਏ ਆਰਾਮ ਨਾਲ ਆਰਾਮ ਨਾਲ ਤੇ ਵੱਡੀ ਭਿਜਾਈ ਹੈ ਵੱਡੀ ਭਿਜਾਈ ਮਾਤ ਜਾਤੇ ਹੁੰਦੀ ਹੈ ਓਏ ਹਾਲੀ ਸੱਤ ਫੇਰੇ ਤੱਕ ਮੇਰਾ ਮਤਲਬ ਹੈ ਨਿਕਾਹ ਦਾ ਪਵਾ ਭਿਜਾਈ ਜਿਵੇਂ ਬਣ ਗਈ ਸਮਝੋ ਜਲੇ ਉਹ ਮੰਨ ਗਈ ਹੈ ਪਰ ਲਿਖ ਮੈਂ ਮਨਾ ਗਈ ਸਾ ਸਮਝੋ ਆਪਣਾ ਨਿਕਾਹ ਠੀਕ ਹੈ ਵਲੀਮੇ ਦੀ ਤਿਆਰੀ ਕਰ ਪੈਸੇ ਉਧਾਰ ਇਕੱਠੇ ਕਰੂੰ ਬਹੁਤ ਅੱਛੇ ਪਿੰਨਣ ਸ਼ੁਰੂ ਨਾ ਕਰ ਜੋ ਉਧਾਰ ਕਟਿਆ ਉਧਾਰ ਸਕ ਨਹੀਂ ਉਸ ਤਰ੍ਹਾਂ ਹੀ ਨੇ ਦਾ ਉਧਾਰ ਖੇਨਾ ਵੇ ਜੇ ਵੇਲੇ ਖੁਸ਼ੀ ਦੇ ਮੌਕੇ ਤੇ ਕੌਣ ਆ ਗਏ ਪੰਜਵੇਂ ਜਲਾਲੀ ਪਤਾ ਕਰ
ਮੈਂ ਪਤਾ ਲੱਗਦਾ ਕੋਈ ਟੈਂਟ ਵਾਲਾ ਆਰਡਰ ਘਿਨਣ ਆਇਆ ਹੋ ਸੀ। ਕੌਣ ਹੈ? ਆਵੇ ਆ ਦੱਸੇ ਨਾ ਮੈਂ ਤੇ ਕੌਣ ਹਾਂ ਮੈਂ? ਇੱਕ ਪਾਸੇ ਤੂੰ ਇੱਕ ਪਾਸੇ ਸੀ ਤੂੰ ਦੱਸੋ ਦਾ ਸਹੀ ਖੈਰ ਹੈ ਸਾਰੇ ਘਰੀ ਮੇ ਵੜੇ ਹਮ ਦੋ ਤੂੰ ਦੋਲ ਤਸਰੀ ਹੈ ਕਿ ਤੇ ਦੋਲ ਤੂੰ ਦੱਸੇ ਨੇ ਚਲ ਤਾਲਾ ਕੋ ਤੇ ਤੋ ਕੁਝ ਕਿਆ ਇੱਥੇ ਕਰ ਕਰਤੂਤ ਕਰਨ ਲੱਗੜੇ ਵੇ ਹੈ ਜਿਆ ਕੌਣ ਹੈ ਤੇਰੇ ਘਰ ਵਿੱਚ? ਓਏ ਗੱਲ ਤਾਂ ਸੁਣੋ ਬਿਆ ਕੌਣ ਹੈ ਓਏ अगवा कि शर्म नहीं आती ਤੁਸਾਂ ਕਹਿੰਦੇ ਦੀ ਭੈਣ ਦੀ ਇੱਜ਼ਤ ਨਾਲ ਇਹ ਸਲੂਕ ਕਰੇ ਦੋ ਕਹਿ ਰਹੇ ਸਹੀ ਤਾਂ ਗਲਤੀ થઈ ਅਸੀਂ ਅਸਾਂ ਤਾਂ ਕਹਿੰਦੇ ਕੱਢਿਆ ਸਹੀ ਪੁੱਛ ਕਿ ਨਾ ਹੋਈਆਂ ਕਨੂੰ ਆਰੇ ਕੋ ਨਹੀਂ ਗਲਤੀ થઈ ਅੱਲਾ ਦੀ ਕਸਮ ਅਸਾਂ ਤਾਂ ਘਰੋਂ ਬਾਹਰ ਨਹੀਂ ਨਿਕਲਦੇ ਹਿੰ ਕਿਵੇਂ ਕੱਢੋ ਮੈਂ ਪੁਲਸਾਂ ਨਾਲ ਕੀਤੀ ਵਦਾ ਅਸਲੇ ਵਾਲੇ ਬੰਦੇ ਸਦਾ ਹੋਏ ਅੱਜ ਮਾਲਾ ਇਹਨਾਂ ਦਾ ਕੋਈ ਕਸੂਰ ਕਹਿ ਨਹੀਂ ਅਸਾਂ ਆ ਫਾਟੀ ਆਈਆਂ ਸੇ ਤੋ ਗੜੀ ਤੂੰ ਪਹਿਲੇ ਤੇ ਚੁੱਪ ਕਰ ਦੇ ਜ਼ਬਾਨ ਨਾ ਚਲਾ ਰਿਹਾ ਕਨੂੰ ਓ ਭਾਈ ਮੇਰੀ ਗੱਲ ਸੁਣ ਅਸਾਂ ਤਾਂ ਇਹਨੇ ਕੋ ਪਨਾਹ ਰੀ ਤੇ ਸਭ ਕਿਆ ਪਤਾ ਸਾਂ ਤਾਂ ਬੈਠਿਆ ਸੀ ਤੇ ਅਚਾਨਕ ਭੱਜਾ ਹੋਇਆ ਅੰਦਰ ਆਂ ਸਾਕੂ ਵਕੂ ਆ ਦਸੇ ਨੇ ਕਿ ਸਾਕੂ ਪਿਛਲੇ ਮਾਰ ਦਿੱਤੇ ਸਨ ਇਹ ਚੰਗਾ ਸਿਲਾ ਰੀਤੇ ਵੇ ਫਿਰ ਕਸਾ ਤੋਰੀ ਇੱਜ਼ਤ ਕੋ ਸੰਭਾਲੀ ਬੈਠੇ ਸੇ ਪੁੱਛੋ ਅਸਾਂ ਕੋਈ ਬਦਤਮੀਜ਼ੀ ਕੀਤੀ ਇਹਨਾਂ ਨਾਲ ਕਿ ਜ਼ਬਰਦਸਤੀ ਰੱਖੀ ਖੜੋ ਉਹ ਸੋਣਾ ਸਦਾ ਕਈ ਦੀਆਂ ਕੋ ਤੁਹਾਡਾ ਘਰ ਲਵੇ ਦੇ ਵਦਿਆ ਸੇ ਮੈਂ ਤਾਂ ਮਗਰ ਤੱਕ ਰੂਲ ਤਾਂ ਹਮ ਸਾਰੇ ਗਲੀਆਂ ਦੇ ਵਿੱਚ ਜੋ ਵੀ ਘਰ ਤੁਹਾਡਾ ਨਾ ਪਵੇ ਤੇ ਛੋਰੀ ਤੁਹਾਡੇ ਹਵਾਲੇ ਕਰੂੰ। ਅੱਛਾ ਇਹ ਨਵੀਂ ਡਰਾਮੇਬਾਜ਼ੀ ਮੇਰੇ ਕੋ ਓਏ ਮੇਰਾ ਘਰ ਲਵੇ ਦਾ ਉਦੋਂ ਇਹ ਨਾ ਤੇ ਕੁੜਾ ਸਕਦੇ ਮੇਰਾ ਘਰ ਕਿਤਾ ਉਹ ਸਹੀ ਹੈ ਤਾਂ ਨੱਲਿਆ ਵਦਿਆ ਹਨ ਜੋ ਵੀ ਅਗਰ ਸਭ ਘਰ ਪੁਜਾਏ ਤਾਂ ਸਭ ਕਤਲ ਕਰਦੇ ਸਨ ਉਹੀ ਡਰ ਕੋ ਘਰ ਨਾ ਦਸੇ ਨੇ ਹਨ। ਵਾ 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 ਇਹ ਨਵੀਂ ਡਰਾਮੇਬਾਜ਼ੀ ਮੇਰੇ ਘਰ ਦਾ ਪਤਾ ਕਹਿੰਦਾ ਇਹ ਨਾ ਤੇ ਕੁੜਾ ਸਕਦੇ ਮੇਰਾ ਘਰ ਕਿਤਾ ਤੂੰ ਦੱਸ ਸਹੀ ਦੱਸ ਕੀ ਗੱਲ ਹੈ ਲੱਲਾ ਜੀ ਇੱਕ ਫੋਨ ਕਰੇਂਦੀ ਉਹਦੇ ਪਿੱਛੇ ਬਾਜੀ ਨਾਲ ਕੋਈ ਕਸੂਰ ਵੀ ਕਹਿਣੀ ਤੇ ਨਾ ਨਾ ਸੌ ਕਿੱਡੇ ਅੰਦਰ ਵੜਿਆ ਸੀ ਅਸਾਂ ਮਾਵੇਸ਼ ਤਾ ਕੋਈ ਸ਼ਰਮ ਨਹੀਂ ਆਈ ਤੂੰ ਆਪ ਤਾਂ ਜੋ ਮੁਕਾਲਾ ਮਲੀ ਨਾਲ ਛੋਟੀ ਭੈਣ ਕੋਈ ਖਰਾਬ ਕਿੱਥੇ ਆਈ ਮੇਰਾ ਤਾਂ ਦਿਲ ਕਰਨੇ ਮੈਂ ਤੇਰਾ ਗਾਟਾ ਲਾ ਰਿਹਾ ਵਾ ਭਾਈ ਮੇਰੇ ਤੋਂ ਗਲਤੀ થઈ ਗਈ ਮੈਂ ਤੂੰ ਮਾਫ ਕਰ ਦੋ ਮਾਫ ਕਰ ਉਹ ਤੂੰ ਤਾਂ ਸਾਕੂ ਮਾਸ਼ਰੇ ਮੂੰਹ ਦਿਖਾਉਣ ਜੋਗਾ ਨਹੀਂ ਛੋੜਿਆ ਮੈਨੂੰ ਕੀ ਪਤਾ ਹੈ ਜੋ ਮੈਂ ਛੋਟੀ ਜੀ ਗਲਤੀ ਤੇ ਇਤਨੀ ਵੱਡੀ ਸਜ਼ਾ ਚਾਹੀਦੀ ਇਹ ਛੋਟੀ ਗਲਤੀ ਹੈ ਤੇਰੀ ਬਸ ਭਾਈ ਆਰਾਮ ਨਾਲ ਕਿਆ ਹੈ ਕਰੋ ਭਾਈ ਚੁੱਪ ਕਰ ਹਾਂ ਸਾਰੇ ਘਰ ਦਾ ਮਾਮਲਾ ਤੂੰ ਸਭ ਇਤਨਾ ਬੋਲੇ ਆਪਰ ਲੈ ਕੋ ਆਪਸ ਨਹੀਂ ਘਰ ਵਿੱਚ ਸ਼ੋਰ ਪਾ ਸਾਰੇ ਘਰ ਕੇ ਆਵੇ ਸ਼ੋਰ ਪਈ ਖੜੋ ਉਹ ਤੂੰ ਚੁੱਪ ਕਰ ਮੈਂ ਪੂਰਾ ਝਾੜਦਾ ਨਹੀਂ ਵੀ ਤੂੰ ਉਸੇ ਹੀ ਛੋੜੋ ਪਾਗਲ ਹੋ ਦਿਮਾਗ ਨੂੰ ਬਹੁਤ ਅੱਛੇ ਭਾਈ ਚੁੱਪ ਕਰ ਗਏ ਨੂੰ ਨੇ ਘਰ ਦੀ ਗਾਲ ਹੈ ਗੈਰਤ ਕਰੇ ਦਾ ਖਣੀ ਹੁਣ ਕਪੀਜ ਪੋਸੇ ਚਲੋ ਨਹੀਂ ਘਰ ਜਲੋ ਤੇਰੇ ਤਾਂ ਮੈਂ ਘਰ ਜਲ ਤੇ ਟੋਟੇ ਟੋਟੇ ਕਰੇ ਸਾਂ ਚਲੋ ਚਲ ਬਸ ਕਰ ਲਾਲਾ ਹੁਣ ਤੱਕ ਵੱਡੀ ਗੈਰਤ ਆਂਦੀ ਹੈ ਭਈ ਜੇ ਸਭ ਪੱਕਾ ਕਰਦੇ ਆਏ ਹੁਣ ਦੀ ਛੁਆਲ ਨਾ ਦੀ ਬੰਨਾ ਦੇ ਉਸ ਜਮ ਤੂੰ ਸਕਿਆ ਗੈਰਤ ਨਹੀਂ ਕੀਤੀ ਹੁਣ ਤੱਕ ਸਾਰਾ ਦੀ ਗੈਰਤ ਆਂਦੀ ਪਈ ਹੈ ਇਹ ਮਰਦੇ ਨਾ ਇਹ ਕੁੱਤਾ ਕੁਝ ਨਹੀਂ ਵਿਆਹ ਦੇ ਅਗਰ ਔਰਤ ਕਰ ਗਈ ਨਾ ਤਾਂ ਉਹਦਾ ਕਤਲ ਕਰੇਂਦੇ ਵੇ ਔਰਤ ਦੀ ਕੋਈ ਇੱਜ਼ਤ ਕਹਿ ਨਹੀਂ ਉਹ ਤਾਂ ਤੇਰੀ ਗੱਲ ਠੀਕ ਹੈ ਪਰ ਹੁਣ ਮੈਂ ਕੋਈ ਦੱਸਾਂ ਹੁਣ ਤੇਰਾ ਰਿਸ਼ਤਾ ਗਿਣਸੇ ਕੌਣ ਕਿਹੜਾ ਨਾਮ ਤੇਰੇ ਰਿਸ਼ਤੇ ਦੀ ਗੱਲ ਕਰੇ ਸਾਂ ਗੱਲ ਤਾਂ ਤੇਰੀ ਠੀਕ ਹੈ ਪਰ ਸਾਡਾ ਮਾਸ਼ਰਾ ਹੀ ਗੱਲ ਕੋ ਕਬੂਲ ਨਹੀਂ ਕਰੇਂਦਾ ਹੁਣ ਹੁਣ ਸਾਰੇ ਉਹਦੇ ਇਤਨੇ ਬਦਨਾਮੀ ਦਾ ਦਾਗ ਲੱਗ ਗਏ ਚਲੋ ਇਹ ਸਭ ਬਰਦਾਸ਼ਤ ਕਰ ਜਿੰਦ ਲੇਕਿਨ ਤੇਰਾ ਰਿਸ਼ਤਾ ਹੁਣ ਕੌਣ ਗਿਣਸੇ ਸਾਰੇ ਨੂੰ ਲੋਕਾਂ ਨੇ ਮਿੰਟਾਂ ਕਰਕੇ ਸਾਨੂੰ ਤੇਰੀ ਸ਼ਾਦੀ ਕਰਨੀ ਕੋਸ ਨਹੀਂ ਅਗਰ ਤਾਂ ਕੋਈ ਇਤਰਾਜ਼ ਨਾ ਹੋਵੇ ਤਾਂ ਚਾਰ ਦੇ ਸਾਰੇ ਨਾਲ ਰਹਿ ਗਏ ਅਸਾਂ ਇਹ ਰਿਸ਼ਤਾ ਆਪ ਇਹਨਾਂ ਚਾਹਨੂੰ ਅਗਰ ਤੁਸੀਂ ਗਿਰਣ ਚਾਹੁੰਦੇ ਸਰ ਕੁਰਬਾਨੀ ਅਸਾਂ ਹਾਂ ਹਾਂ ਸਹੀ ਅਗਰ ਤਾਂ ਕੋਈ ਇਤਰਾਜ਼ ਨਾ ਹੋਵੇ ਤਾਂ ਇਹ ਕੁਰਬਾਨੀ ਅਸਾਂ ਦੇਵਾਂ ਚਾਹਨੂੰ ਅਸਾਂ ਇਹ ਰਿਸ਼ਤਾ ਗਿੰਦੂ ਠੀਕ ਹੈ ਸਹੀ ਇਹਨਾਂ ਨੂੰ ਤੁਸੀਂ ਖੇਨ ਵਣੋ ਅਸਾਂ ਤੁਹਾਰੇ ਘਰ ਬਰਾਤ ਖੇਨ ਤੇ ਬਾ ਇੱਜ਼ਤ ਤਰੀਕੇ ਨਾਲ ਉਥੋਂ ਪਰਨਾ ਤੇ ਆਪਣੇ ਘਰ ਖੇਨ ਲਸੋ ਵਾਲ ਤਾਂ ਠੀਕ ਹੈ ਜੇ ਤਾਰੇ ਮੇਰਾ ਤੇ ਬਹੁਤ ਆਸਾਨ ਹੋਵੇ ਮੇਰੀ ਜਿਹੜੀ ਇੱਜ਼ਤ ਖਰਾਬ થઈ ਹੈ ਕੋਈ ਨਾ ਕੋਈ ਬਹਾਲ ਥੀ ਹਮਸੇ ਮੈਂ ਤਾਂ ਮਸ਼ਕੂਰ ਹਾਂ ਜੋ ਤੁਸੀਂ ਮੇਰੀ ਇੱਜ਼ਤ ਦੀ ਹਿਫਾਜ਼ਤ ਕੀਤੀ ਲਾਲਾ ਸਹੀ ਆਦਾਬ ਰਿਸਕ ਇਨਸਾਨ ਕੋ ਗਿਣਨਾ ਚਾਹੀਦਾ ਦੇਖ ਰਿਸਕ ਗਿੰਦੇ ਸੇ ਤਾਂ ਰਿਸ਼ਤੇ ਤਾਂ ਗਿੰਦੇ ਪਿਓ ਓਏ ਮੁਕਾਲਾ ਹੀ ਤੇਦਾ ਖੁਸ਼ੀ ਦੇ ਮੌਕੇ ਤੇ ਕਿਉਂ ਰੋਣ ਪਾਈ ਗਈ ਓਏ ਆਦਾ ਆਪ ਤਾਂ ਉਹਨੇ ਤੇ ਘਰ ਦਾ ਪਤਾ ਪੁੱਛਿਆ ਹੀ ਕਹਿੰਦੇ ਜੋ ਰਾਂਦੇ ਕੀਤਾ ਬਰਾਤ ਕਿੱਥਾ ਕਹਿੰਦੇ ਵੇ ਸੂ ਓਏ ਭਾ ਜੋ ਨੇੜੇ ਵਤਨ ਪੁੱਛ ਐਡਰੈਸ ਨਾ ਤਾਂ ਵਾਰ ਕੁਆਰੇ ਰਹੇ ਵੇ ਸੂ ਖੁਸ਼ ਖਬਰੀ खिलो ते हसो शाला पे बसो खुशियां बहारा कीते थी वो रेडी घेंते आए हाँ टीवी कॉमेडी सारे यूट्यूब चैनल टीवी कॉमेडी को सब्सक्राइब करो ते घंटी रे बटन को जरूर दबाओ ताकि सारिया रोज दिया वीडियो तुहां तक आसानी नाल पहुंच सकें।